स्वागत बोध कथा देख रहे सारे दर्शकों का बहुत बहुत स्वागत कर दिया। मैं अमेघा मैं हाँ जी कुणाल महाजन तो सारे दर्शकों का बहुत बहुत स्वागत है प्रोग्राम के। मेघा जी तुहानू याद है बचपन च जो असीं दवाई नहीं खाते सी तो साढ़े मापे उस दवाई भी थोड़ी जी चीनी पा देंदे सी है ना। तो जे मैं जिंदगी की गल करा तो वह जो मिठास का काम है वह जी चीनी का काम है वह कहानियां करती है। बिल्कुल ठीक गल है, कहानियां साड़ी जिंदगी नू सेध दिंदियां शिक्षा दिंदियां। ते आज केड़ी कहानी असी सुनन जा रहे हैं वह जानते हैं श्री रविंदर सिंह रबी जी को जी। बहुत बहुत तुहाडा स्वागत करते हैं। बहुत बहुत धन्यवाद मैडम। असल विच कहानी प्यासा शेर जी संकेतक कहानी है, वातावरण संबंधित है। इहदा मैनूं उत्थे ते मुद्दा निकलिया कि वातावरण बचाउण वास्ते बहुत सारियां संस्थावां कार्ज कर रही हैं, सरकार कर रही है, सारे अदारे कर रहे हैं। आपां रुख लाउने आ जी ते रुख ला रहे हैं पर उन्हें संभालिया नहीं जा रहा। इसलिए जिहड़ी इह कहानी आ प्यासा शेर मैं उस मुद्दे नूं लैके लिखी कि असल विच रुख लाउण नालों रुख संभालने जिहड़े उह बहुत ज़्यादा जरूरी आ जी। कहानी है प्यासा शेर। एक जंगल विच एक शेर रहिंदा सी। जंगल च होर भी बहुत सारे जानवर रहिंदे सी पर शेर तां शेर सी। उह जिथे भी जांदा खरूद पाउंदा, जिधर भी लंघदा दहाड़दा ते सारे छोटे मोटे जानवर उस तों डरदे रहिंदे। पर उसनूं हौली हौली लग्गिया कि उह बुढ़ा हो रहा जी। उसदे दरबार विच हाथी लंगूर ते जैबरा वह अक्सर देखता कि उहदी विरोधता करदे। मैं कहिंदा जिवें आम व्यक्ति देखदा कि वह मेरे बारे गल्लां कर रहे हैं जी जी। वह जांचदा कि मेरे विरुद्ध कोई षडयंत्र रच रहे हैं। इसलिए उन्हें उन्होंने उन्होंने इकट्ठ है जिहड़ा वह तोड़न की सोची जी। इन्ने विच उत्थे एक बंदियां दा ग्रुप आया, उन्होंने कहा भी असीं जंगल कट्टने चाहुंदे आ, रुख कट्टने चाहुंदे आ जी। उहदे कट्टो, शेर कहिंदा कट्टो कट्टो। पर उहदा जिहड़ा वजीर था गिद्दड़ उह बड़ा चलाक था जी। उह शेर दे कोल कन्न चा के फुसफसाया, कहिंदा महाराज कदे भी इक दम फैसला नहीं लैणा हुंदा, तुसीं सोचो जी विचारो फिर जवाब दो। शेर ने बंदे नूं कहा भी तुसीं जाओ, मैं फैसला जिहड़ा कल सुणांगा। बंदे चले गए ते मगरों दरबार विच सारे जानवर बैठे है जी। ते उन्होंने गल कीती भी दसो इहदा की फैसला करिए। तां बंदिआं दे विच्चों इक बंदा दुबारे मुड़ के आ गया। उह कहिंदा जी गल सुणो, थानू फायदा यह होना है कि असी जिहड़ी थोड़ी पहाड़ विच खाई आ उहदे पुल भी ला देंगे, एक पुल बना देंगे। उस पुल के उत्ते तुसी दूजे जंगल च जा सकते हैं, एक होर काम कर सकते हैं कि तुसी दूजे शहर भी जा सकते हैं। शेर बड़ा खुश होया भी इसदे नाल तां मेरा जिहड़ा प्रभाव आ होर भी वध जूगा ते नाले खाई लग जूगी। तां नेड़े आ के बंदे ने शेर दे कोल कहा कि जी असीं जिहड़ी थोड़ी गुफा है उहनूं भी बड़ी आरामदायक बना देंगे। शेर कहिंदा ठीक है जी असीं सोचदे हां। ਉਹ ਚਲੇ ਗਏ ਅਤੇ ਮਗਰੋਂ ਜਿੰਨੇ ਸਾਰੇ ਜਾਨਵਰ ਸੀ ਉਹਨਾਂ ਨੂੰ ਵਿਚਾਰ ਕਰਨ ਲੱਗੇ ਤਾਂ ਉੱਥੇ ਦੋ ਧੜੇ ਬਣ ਗਏ। ਇੱਕ ਤਾਂ ਸ਼ਰੇਆਮ ਧੜਾ ਜਿਹੜਾ ਉਹ ਹਾਥੀ ਲੰਗੂਰ ਅਤੇ ਜੈਬਰਾ। ਸ਼ੇਰ ਨੂੰ ਖੁੰਦਕ ਇਸ ਗੱਲ ਦੀ ਸੀ ਜਿਹੜਾ ਹਾਥੀ ਆ ਉਹ ਤਾਂ ਚਲੋ ਭਾਰੀ ਭਰਕਮ ਜਾਨਵਰ ਆ, ਮੇਰੇ ਬਰਾਬਰ ਦਾ ਵੀ ਆ ਅਤੇ ਮੇਰੇ ਨਾਲ ਜ਼ੋਰ ਨਾਲ ਮੁਕਾਬਲਾ ਵੀ ਕਰ ਸਕਦਾ ਤਾਂ ਠੀਕ ਹੈ। ਜਿਹੜਾ ਲੰਗੂਰ ਆ ਉਹ ਵੀ ਚੁਸਤ ਆ, ਉਹ ਮੈਨੂੰ ਛੇੜ ਕੇ ਵੀ ਭੱਜ ਜਾਂਦਾ, ਮੈਂ ਉੱਥੇ ਜਾ ਵੀ ਨਹੀਂ ਸਕਦਾ, ਇਹ ਵੀ ਠੀਕ ਆ। ਪਰ ਜੈਬਰਾ ਉਹ ਵੀ ਮੇਰਾ ਮੁਕਾਬਲਾ ਕਰ ਰਿਹਾ ਹੈ, ਮੇਰੇ ਵਿਰੁੱਧ ਖੜ ਰਿਹਾ ਜੀ। ਇਸ ਲਈ ਸ਼ੇਰ ਨੂੰ ਇਸ ਗੱਲ ਦੀ ਖੁੰਦਕ ਦਿੱਤੀ। ਤਾਂ ਉਹਨਾਂ ਨੇ ਜਿਹੜਾ ਦੂਜਾ ਧੜਾ ਤਾ ਸ਼ੇਰ ਦਾ ਵਿਰੋਧੀ ਧੜਾ, ਉਹਨਾਂ ਨੇ ਕਿਹਾ ਵੀ ਨਾ ਜੀ ਨਾ, ਰੁੱਖ ਨਹੀਂ ਕੱਟਣੇ ਚਾਹੀਦੇ। ਇਹਦੇ ਨਾਲ ਤਾਂ ਅਸੀਂ ਸੁਣਿਆ ਪੜ੍ਹਿਆ ਵੀ ਵਾਤਾਵਰਨ ਖਰਾਬ ਹੋ ਰਿਹਾ, ਇਹ ਬੜਾ ਕੁਛ ਖਰਾਬ ਹੋ ਜੂਗਾ, ਆਪਾਂ ਨੇ ਨਹੀਂ ਰੁੱਖ ਕੱਟਣੇ, ਨਾਲੇ ਆਪਣੇ ਸ਼ਹਿਰ ਦਾ ਕੀ ਕਰਨਾ ਕੀ ਆ, ਸਗੋਂ ਸਾਨੂੰ ਮੁਸ਼ਕਿਲ ਆਉਣਗੀਆਂ। ਕੁਨਾਲ ਜਿਹੜੇ
ਉਹ ਲੋਕ ਆ ਜਿਹੜੇ ਜਾਨਵਰ ਆ ਉਹਨਾਂ ਕੋਲ ਵੀ ਇਸ ਤਰ੍ਹਾਂ ਦੀ ਭਿਣਖ ਸੀ ਕਿ ਇਸ ਤਰ੍ਹਾਂ ਕਰਨ ਨਾਲ ਜਿਹੜਾ ਮਨੁੱਖ ਆ ਉਹ ਸਾਡੇ ਜੰਗਲ ਵਿੱਚ ਪ੍ਰਵੇਸ਼ ਕਰ ਜਾਊ ਜੀ। ਪਰ ਇਹਦੇ ਨਾਲ ਨਾਲ ਕੁਛ ਧੜਾ ਹੀ ਜਾਂਦਾ ਜਿਹੜਾ ਸ਼ੇਰ ਦੇ ਪੱਖ 'ਚ ਖੜਾ ਤਾ, ਪਰ ਬਹੁਤੇ ਜਾਨਵਰ ਇਹ ਤੇ ਵੀ ਜਿਵੇਂ ਸ਼ੇਰ ਕਹਿੰਦਾ ਉਹ ਉਸ ਰੌਂ ਵਿੱਚ ਤੇ ਵੀ ਜਿਵੇਂ ਸ਼ੇਰ ਨੇ ਕਹਿ ਤਾ ਆਪਣੇ ਉਵੇਂ ਹਾਮੀ ਭਰਦੇ, ਕੋਈ ਫੈਸਲਾ ਨਹੀਂ ਹੋਇਆ। ਸਮਾਂ ਕਾਫੀ ਹੋ ਗਿਆ ਤਾਂ ਹਿਰਨ ਉੱਠ ਕੇ ਕਹਿਣ ਲੱਗਿਆ ਵੀ ਦੇਖੋ ਜਨਾਬ ਤੁਸੀਂ ਤਾਂ ਇੱਥੇ ਰਹਿਣਾ, ਮੈਂ ਬੜੀ ਦੂਰ ਤੇ ਆਉਂਦਾ, ਮੈਂ ਤੁਸੀਂ ਦਰਬਾਰ ਸਜਾਇਆ ਹੋਇਆ ਵੀ ਹਨੇਰਾ ਹੋ ਗਿਆ ਮੈਨੂੰ ਜਾਣਾ ਹੀ ਪੈਣਾ, ਇਸ ਲਈ ਦਰਬਾਰ ਖਤਮ ਕਰੋ, ਜਿਵੇਂ ਤੁਸੀਂ ਚਾਹੋਗੇ ਅਸੀਂ ਤੁਹਾਡੇ ਨਾਲ, ਅਸੀਂ ਉਵੇਂ ਹੀ ਕਰਾਂਗੇ। ਦਰਬਾਰ ਬਰਖਾਸਤ ਕਰਤਾ, ਸ਼ੇਰ ਆਇਆ ਗੁਫਾ 'ਚ ਟਹਿਲਣ ਲੱਗਿਆ, ਟਹਿਲਦੇ ਟਹਿਲਦੇ ਬੇਚੈਨ ਤਾਂ ਹੈ ਤਾਂ ਉਹ, ਅਤੇ ਸ਼ੇਰਨੀ ਨੇ ਕਿਹਾ ਵੀ ਦੇਖੋ ਤੁਸੀਂ ਤਾਂ ਜੰਗਲ ਦੇ ਮਹਾਰਾਜਾ ਹੈ ਸ਼ੇਰ ਆ, ਵੀ ਤੁਸੀਂ ਇਸ ਤਰ੍ਹਾਂ ਬੇਚੈਨ ਕਿਵੇਂ, ਅੱਗੇ ਤੁਹਾਨੂੰ ਕਦੇ ਇਸ ਤਰ੍ਹਾਂ ਬੇਚੈਨ ਦੇਖਿਆ ਨਹੀਂ। ਤਾਂ ਸ਼ੇਰ ਨੇ ਦਰਬਾਰ ਵਾਲੀ ਜਿਹੜੀ ਘਟਨਾ ਹੈ ਉਹ ਸਾਰੀ ਉਹਨੂੰ ਸੁਣਾਈ। ਸ਼ੇਰਨੀ ਕਹਿੰਦੀ ਠੀਕ ਹੈ ਜੀ, ਬਹੁਤ ਵਧੀਆ ਗੱਲ ਆ, ਇੰਨਾ ਘਣਾ ਜੰਗਲ ਆ, ਇੰਨੇ ਰੁੱਖ ਆ, ਸਾਡੀ ਗੁਫਾ ਪਰ ਤਾਂ ਸੂਰਜ ਦੀ ਕਿਰਨ ਵੀ ਨਹੀਂ ਪੈਂਦੀ, ਚੰਗੀ ਗੱਲ ਆ, ਵਧੀਆ ਕੱਟ ਹੋਣ ਦੋ। ਨਾਲੇ ਇੰਨਾ ਸੰਘਣਾ ਜੰਗਲ ਆ, ਕਈ ਵਾਰ ਜਾਂਦੇ ਜਾਂਦੇ ਸਾਡੇ ਝੀਟਾਂ ਪੈ ਜਾਂਦੀਆਂ, ਮਤਲਬ ਸਾਡੇ ਪੰਜਿਆਂ ਦੇ ਵਿੱਚ ਜ਼ਖਮ ਹੋ ਜਾਂਦੇ, ਕੰਢੇ ਜੁੜ ਜਾਂਦੇ, ਠੀਕ ਆ ਰਸਤੇ ਬਣ ਜਾਣਗੇ। ਇੱਕ ਹੋਰ ਵੀ ਗੱਲ ਸੁਣੋ, ਆਪਣੇ ਵਾਸਤੇ ਜਿਹੜੀ ਗੁਫਾ ਹੈ ਉਹ ਵੀ ਤਾਂ ਆਰਾਮਦਾਇਕ ਬਣਾ ਰਹੇ ਆ, ਇਹ ਤੁਸੀਂ ਹਾਮੀ ਭਰੋ। ਸ਼ੇਰ ਨੂੰ ਲੱਗਿਆ ਵੀ ਹਾਂ ਠੀਕ ਹੈ, ਮੈਨੂੰ ਹਾਮੀ ਭਰਨੀ ਚਾਹੀਦੀ ਹੈ। ਸ਼ੇਰ ਅਗਲੇ ਦਿਨ ਫਿਰ ਉਸੇ ਤਰ੍ਹਾਂ ਮਜਲਸ ਜੁੜੀ ਤਾਂ ਸਾਰੇ ਦੇਖ ਰਹੇ ਤੇ ਕਿ ਸ਼ੇਰ ਦਾ ਰੌਂਗ ਕੀ ਆ, ਉਹ ਬੰਦੇ ਫਿਰ ਆਏ ਤਾਂ ਸ਼ੇਰ ਨੇ ਉਹਨਾਂ ਨੂੰ ਕਹਿਤਾ ਵੀ ਠੀਕ ਹੈ ਜੀ ਅਸੀਂ ਤਿਆਰ ਹਾਂ, ਤੁਸੀਂ ਸਾਡਾ ਰੁੱਖ ਕੱਟ ਦਿਓ, ਰਸਤੇ ਬਣਾਓ, ਖਾਈ ਦੇ ਉੱਪਰ ਜਿਹੜਾ ਪੋਲ ਆ ਉਹ ਵੀ ਲਾਓ ਤੁਸੀਂ, ਅਤੇ ਠੀਕ ਹੈ ਮੰਨ ਗਏ ਸਾਰੇ। ਜਦੋਂ ਮੰਨ ਗਏ ਤਾਂ ਉਹ ਬੰਦੇ ਦਾ ਗਰੁੱਪ ਜਿਹੜਾ ਉਹਨਾਂ ਨੇ ਰੁੱਖ ਆ ਜਿਹੜੇ ਉਹ ਕੱਟਣੇ ਸ਼ੁਰੂ ਕਰਦੇ। ਸ਼ੇਰ ਦੇਖਦਾ ਰਿਹਾ, ਉਹ ਲੰਘਦਾ, ਉਹਨੂੰ ਲੱਗਿਆ ਵੀ ਮੈਂ ਤਾਂ ਬਹੁਤ ਕ੍ਰਾਂਤੀਕਾਰੀ ਕਦਮ ਕਰ ਰਿਹਾ ਹੈ, ਮੈਂ ਤਾਂ ਬਹੁਤ ਵਧੀਆ ਜੰਗਲ ਵਾਸਤੇ ਕਾਰਜ ਕਰ ਰਿਹਾ, ਦੇਖੋ ਕਿੰਨੇ ਸੋਹਣੇ ਰਸਤੇ ਆ ਜਿਹੜੇ ਉਹ ਬਣਨ ਲੱਗ ਗਏ, ਕਿੰਨਾ ਵਧੀਆ ਵਧੀਆ ਜਿਹੜੀ ਇਹ ਸੂਰਜ ਦੀਆਂ ਕਿਰਨਾਂ ਹੈ ਇਹ ਮੇਰੀ ਗੁਫਾ ਬਣਾਉਣ ਲੱਗ ਗਈਆਂ। ਪਰ ਮੇਰੇ ਦੀ ਜਿਹੜੀ ਉਹਦੇ ਵਿੱਚ ਸਾਜਿਸ਼ ਸੀ ਉਹ ਸ਼ੇਰ ਨਹੀਂ ਸਮਝ ਸਕਿਆ। ਹੌਲੀ ਹੌਲੀ ਮਨੁੱਖ ਆਇਆ, ਮਨੁੱਖ ਦੇ ਨਾਲ ਹੋਰ ਮਨੁੱਖ ਆਏ ਅਤੇ ਉਹ ਗਰੁੱਪ ਹੋਣ ਲੱਗ ਗਏ, ਫਿਰ ਮਸ਼ੀਨਾਂ ਆਈਆਂ ਅਤੇ ਮਸ਼ੀਨਾਂ ਨੇ ਜਿਹੜੀ ਜੰਗਲ ਦੀ ਕਟਾਈ ਆ ਉਹ ਅੰਨੇਵਾਹ ਕਰਨੀ ਸ਼ੁਰੂ ਕਰਤੀ। ਸ਼ੇਰ ਦੇਖਦਾ, ਹੁਣ ਇਹ ਨਹੀਂ ਪਤਾ ਲੱਗਦਾ ਕਿ ਮੈਂ ਕਿਹਨੂੰ ਕਿਹਾ ਤਾ ਕਿ ਤੁਸੀਂ ਜੰਗਲ ਕੱਟਣੇ ਸ਼ੁਰੂ ਕਰ ਦਿਓ, ਮੈਂ ਕਿਹਨੂੰ ਰੋਕਾਂ ਕਿਹਨੂੰ ਨਾ ਰੋਕਾਂ, ਅਤੇ ਇਹਨਾਂ ਮਸ਼ੀਨਾਂ ਨੂੰ ਰੋਕਾਂ ਕਿਵੇਂ। ਉਹਦੇ ਹੱਥ 'ਚੋਂ ਜੋ ਉਹਨੇ ਫੈਸਲਾ ਕਰਤਾ ਤਾ ਉਹ ਨਿਕਲ ਗਿਆ। ਇੱਕ ਦਿਨ ਬੜਾ ਰੁਆਂਸਾ, ਬੜਾ ਉਦਾਸੀਨ ਹੋ ਕੇ ਤਿੱਖੜ ਦੁਪਹਿਰ, ਅੱਗੇ ਤਾਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨਹੀਂ ਜੰਗਲ 'ਚ, ਪਰ ਹੁਣ ਕਿਉਂਕਿ ਰੁੱਖ ਕੱਟੇ ਜਾ ਰਹੇ ਤੇ ਤਾਂ ਸੂਰਜ ਦੀਆਂ ਕਿਰਨਾਂ ਪੈ ਰਹੀਆਂ, ਉਹ ਗਰਮੀ ਨਾਲ ਬਿਹਾਰ ਹੋ ਕੇ ਘੁੰਮ ਰਿਹਾ ਤਾ, ਇਹਨਾਂ ਨੂੰ ਗਿੱਦੜਾਂ ਦਾ ਦੇਖ ਗਿਆ। ਸ਼ੇਰ ਨੂੰ ਅਹਿਸਾਸ ਹੋਇਆ ਵੀ ਮੇਰਾ ਜੰਗਲ ਦਾ ਰਾਜਾ ਹੈ ਅਤੇ ਮੇਰਾ ਵਜ਼ੀਰ ਆ। ਉਹਨੇ ਕਿਹਾ ਗਿੱਦੜ ਨੂੰ ਵੀ ਮੈਂ ਜੰਗਲ ਦਾ ਰਾਜਾ ਅਤੇ ਮੇਰਾ ਹੀ ਇਹ ਹਾਲ, ਮੈਨੂੰ ਪਾਣੀ ਨਹੀਂ ਨਸੀਬ ਹੋ ਰਿਹਾ, ਮੈਂ ਸਵੇਰ ਦਾ ਭਟਕ ਰਿਹਾ, ਵੀ ਤੂੰ ਪਾਣੀ ਬਾਰੇ ਦੱਸ। ਗਿੱਦੜ ਕਹਿੰਦਾ ਮਹਾਰਾਜ ਰੁੱਖ ਕੱਟੇ ਜਾ ਰਹੇ ਆ ਅਤੇ ਇਹਦੇ ਨਾਲ ਮੀਂਹ ਦੀ ਇੱਕ ਤਿੱਪ ਨੇ ਵੀ ਧਰਤੀ ਨੂੰ ਛੂਹਿਆ ਨਹੀਂ, ਜਿਹਦੇ ਨਾਲ ਜਿਹੜਾ ਪਾਣੀ ਆ ਉਹ ਆਪਣਾ ਖਤਮ ਹੋ ਰਿਹਾ। ਮੇਰੀ ਆਪਣੀ ਗਿੱਦੜੀ ਜਿਹੜੀ ਉਹ ਦੋ ਦਿਨ 'ਤੇ ਪਾਣੀ ਦੀ ਪਿਆਸੀ ਬੈਠੀ ਹੈ, ਮੈਂ ਤੁਹਾਨੂੰ ਕਿੱਥੋਂ ਦੱਸ ਦੇਵਾਂ। ਸ਼ੇਰ ਨੂੰ ਗੁੱਸਾ ਵੀ ਚੜਿਆ, ਖਿੱਝ ਵੀ ਆਈ ਵੀ ਮੇਰਾ ਵਜ਼ੀਰ ਮੇਰੇ ਕਿਹਾ ਨਹੀਂ ਮੰਨ ਰਿਹਾ। ਉਹ ਕਹਿੰਦਾ ਵੀ ਗੱਲ ਸੁਣ, ਜੇ ਤੂੰ ਮੈਨੂੰ ਪਾਣੀ ਬਾਰੇ ਦੱਸੂਗਾ ਫਿਰ ਮੈਂ ਤੈਨੂੰ ਇੱਕ ਮਹੀਨੇ ਵਾਸਤੇ ਆਪਣੇ ਜੰਗਲ ਦਾ ਰਾਜਭਾਗ ਸੌਂਪ ਦੂੰਗਾ ਇੱਕ ਮਹੀਨੇ ਵਾਸਤੇ, ਅਤੇ ਜੇ ਤੈਨੂੰ ਨਾ ਦੱਸਿਆ ਤਾਂ ਮੈਂ ਤੈਨੂੰ ਹੁਣੇ ਖਾ ਜਾਣਾ ਇੱਥੇ। ਬੜਾ ਹੈਰਾਨ ਹੋਇਆ ਗਿੱਦੜ, ਡਰ ਗਿਆ। ਉਹ ਕਹਿੰਦਾ ਵੀ ਮਹਾਰਾਜ ਦੱਸ ਤਾਂ ਮੈਂ ਦਿੰਦਾ ਪਰ ਰਸਤਾ ਕਠਿਨ ਆ ਥੋੜ੍ਹਾ ਜਿਹਾ, ਕੋਈ ਨਹੀਂ ਦੱਸ ਤੂੰ। ਕਹਿੰਦਾ ਜੀ ਜਿਹੜਾ ਨਵਾਂ ਰਸਤਾ ਬਣਾਇਆ ਇਹਨਾਂ ਨੇ ਉਹਨੂੰ ਪਾਰ ਕਰਕੇ ਜਿਹੜੀ ਖਾਈ ਦੇ ਉੱਪਰ ਪੁਲ ਲਾਇਆ ਉਹਨੂੰ ਲੰਘ ਕੇ ਅੱਗੇ ਇੱਕ ਪਿੰਡ ਆਉਂਦਾ, ਉਹ ਪਿੰਡ ਦੇ ਕੋਲ ਨੂੰ ਤੁਸੀਂ ਜਾਓਗੇ ਤਾਂ ਅੱਗੇ ਇੱਕ ਛੱਪੜ ਆ, ਉੱਥੇ ਹੋ ਸਕਦਾ ਵੀ ਤੁਹਾਨੂੰ ਪਾਣੀ ਮਿਲ ਜਾਵੇ। ਸ਼ੇਰ ਨੂੰ ਇਹ ਫੁਰਨਾ ਫੁਰਿਆ ਵੀ ਠੀਕ ਹੈ, ਆਪਾਂ ਪਹਿਲਾਂ ਪਾਣੀ ਪੀਂਦੇ ਹਾਂ ਮਗਰ ਆ ਕੇ ਜਿਹੜਾ ਗਿੱਦੜ ਆ ਇਹਦਾ ਆਪਾਂ ਕਾਇਆ ਕਲਪ ਕਰ ਦਿੰਦੇ ਹਾਂ।
ਤੇ ਸ਼ੇਰ ਤੁਰਿਆ। ਗਰਮੀ ਬਹੁਤ ਸੀ, ਸ਼ੇਰ ਵੀ ਬੁੱਢਾ ਹੋ ਗਿਆ ਤਾ, ਥਕਾਵਟ ਵੀ ਹੋਈ ਹੋਈ ਸੀ, ਅਤੇ ਉਹ ਚੱਲਿਆ ਜਾ ਰਿਹਾ। ਤਾਂ ਰਸਤੇ 'ਚ ਦੇਖਿਆ ਉਹਨੇ ਕਿ ਅੱਗੇ ਕਦੇ ਉਹਨੇ ਇਸ ਤਰ੍ਹਾਂ ਧਿਆਨ ਨਹੀਂ ਕਰਿਆ ਕਿ ਰੁੱਖ ਦਾ ਹੁਣ ਵੀ ਕਿੰਨੇ ਲੋਕ ਧੜਾਧੜ ਕੱਟ ਰਹੇ ਆ, ਅਤੇ ਉਹਦੇ ਨਾਲ ਨੂੰ ਦੋ ਖਰਗੋਸ਼ ਲੰਘੇ। ਉਹਦਾ ਇੱਛਾ ਵੀ ਕਿ ਮੈਂ ਉਹਨੂੰ ਫੜਾਂ, ਪਰ ਫੜ ਨਹੀਂ ਸਕਿਆ, ਥਕਾਵਟ ਤੀ, ਬਜ਼ੁਰਗ ਹੋ ਗਿਆ। ਤਾਂ ਉਹਨੇ ਸੋਚਿਆ ਵੀ ਇਹੋ ਜਿਹੀ ਹਾਲਤ ਵਿੱਚ ਹਾਥੀ, ਲੰਗੂਰ ਜਾਂ ਜੈਬਰਾ ਜਿਹੜੇ ਮੇਰੇ ਦੁਸ਼ਮਣ ਆ ਪੱਕੇ, ਉਹ ਮੈਨੂੰ ਦੇਖ ਲੈਣ, ਉਹ ਤਾਂ ਪੂਰੀ ਅਫਵਾਹ ਫੈਲਾ ਦੇਣਗੇ ਜੰਗਲ 'ਚ ਵੀ ਇਹ ਸ਼ੇਰ ਤਾਂ ਕੱਖ ਦਾ ਰਿਹਾ ਹੀ ਨਹੀਂ, ਬਦਲੋ ਇਹਨੂੰ, ਕੋਈ ਹੋਰ ਸ਼ੇਰ ਲਿਆਓ ਜਾਂ ਕਿਸੇ ਹੋਰ ਨੂੰ ਰਾਜਗਤੀ ਸੌਂਪ ਦਿਓ। ਬੜਾ ਹੈਰਾਨ ਹੋਇਆ, ਕਹਿੰਦਾ ਠੀਕ ਆ, ਤੁਰਿਆ ਜਾ ਰਿਹਾ, ਡਰਦਾ। ਉਹਨੇ ਇਹ ਵੀ ਸੋਚਿਆ ਮਨ ਵਿੱਚ ਵੀ ਮੈਂ ਜੰਗਲ ਦਾ ਰਾਜਾ, ਜੰਗਲ ਮੇਰਾ, ਅਤੇ ਮੇਰੀ ਇੱਕ ਗਲਤੀ ਕਾਰਨ, ਮੇਰੇ ਇੱਕ ਫੈਸਲੇ ਕਾਰਨ ਮੈਂ ਆਪਣੇ ਹੀ ਘਰ ਵਿੱਚ, ਮੈਂ ਆਪਣੀ ਜੰਗਲ ਵਿੱਚ ਐਵੇਂ ਡਰਦਾ ਜਾ ਰਿਹਾ, ਜਕਦਾ ਜਾ ਰਿਹਾ। ਅਤੇ ਸ਼ੇਰ ਜਾ ਰਿਹਾ ਅਤੇ ਉਹਦੇ ਕੋਲ ਨੂੰ ਉਹ ਦੇਖ ਰਿਹਾ, ਕੁਛ ਜਾਨਵਰ, ਛੋਟੇ ਛੋਟੇ ਜਾਨਵਰ ਕੋਲ ਨੂੰ ਲੰਘ ਰਹੇ ਆ, ਤਾਂ ਉਹ ਉਹਨਾਂ ਜਾਨਵਰਾਂ ਤੋਂ ਦਾ ਕੁਛ ਨਹੀਂ ਕਰ ਸਕਦਾ। ਅੱਗੇ ਜਾ ਕੇ ਉਹਨੇ ਦੇਖਿਆ ਕਿ ਸੂਰਜ ਉਹ ਬਿਲਕੁਲ ਰਣੇ ਮੈਦਾਨ 'ਚ ਆ ਗਿਆ, ਸੂਰਜ ਦੀ ਜਿਹੜੀ ਤਪਸ਼ਾ, ਸੂਰਜ ਦੀਆਂ ਕਿਰਨਾਂ ਉਹਨੇ ਇਹਦੇ ਪੂਰਾ ਜਿਹੜਾ ਸਰੀਰ ਆ ਉਹ ਪਾਣੀ ਨਾਲ ਤਰਬ ਤਰ ਕਰਤਾ। ਉਹਨੂੰ ਆਪਣੀ ਸ਼ੇਰਨੀ ਦੀ ਯਾਦ ਆਈ ਜਿਹਨੇ ਉਹਨੂੰ ਇਹ ਗਲਤ ਫੈਸਲਾ ਕਰਨ ਤੋਂ ਰੋਕਿਆ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਦੋਂ ਕੋਈ ਬੰਦਾ ਫੈਸਲਾ ਲੈਂਦਾ ਹੈ ਤਾਂ ਉਹ ਆਪਣੇ ਨੇੜਲਿਆਂ ਨੂੰ ਸਭ ਤੋਂ ਪਹਿਲਾਂ ਸਲਾਹ ਮਸ਼ਵਰਾ ਕਰਦਾ ਕਿ ਹਾਂ ਮੈਂ ਇਸ ਫੈਸਲੇ ਦਾ ਮੇਰੇ ਪਰਿਵਾਰ ਪਰ, ਮੇਰੇ ਸਮਾਜ ਪਰ, ਮੇਰੇ ਆਲੇ ਦੁਆਲੇ ਪਰ ਕੀ ਪ੍ਰਭਾਵ ਪਊਗਾ। ਅਤੇ ਜੇ ਉਹ ਇਕੱਲਾ ਫੈਸਲਾ ਲੈਂਦਾ ਫਿਰ ਤਾਂ ਉਹ ਆਪਣੇ ਪਰ ਜੋਖਮ ਲੈਂਦਾ ਕਿ ਹਾਂ ਮੈਂ ਇਕੱਲਾ ਫੈਸਲਾ ਲਿਆ, ਪਰ ਜਦੋਂ ਉਹ ਆਪਣੇ ਨਾਲ ਦੇ ਨੂੰ, ਆਪਣੇ ਭਾਈਚਾਰੇ ਨੂੰ, ਆਪਣੇ ਸਮਾਜ ਨੂੰ ਵਿੱਚ ਇਨਵੋਲਵ ਕਰ ਦਿੰਦਾ, ਵਿੱਚ ਸ਼ਾਮਿਲ ਕਰ ਦਿੰਦਾ, ਤਾਂ ਉਹ ਸਿੱਧੇ ਤੌਰ 'ਤੇ ਇਹ ਵੀ ਕਹਿੰਦਾ ਕਿ ਜਿਹੜੇ ਬਾਕੀ ਦੇ ਲੋਕ ਆ ਉਹਨਾਂ ਦੀ ਵੀ ਉਨੀ ਹੀ ਇਨਵੋਲਵਮੈਂਟ ਆ, ਉਹਨਾਂ ਨੇ ਵੀ ਮੇਰੇ ਫੈਸਲੇ ਵਿੱਚ ਸਾਥ ਦਿੱਤਾ। ਇਸ ਲਈ ਇਹਨੇ ਲੋਕ ਕਹਾਵਤ ਬਣੀ ਹੈ ਕਿ ਜਦੋਂ ਤੁਸੀਂ ਕੋਈ ਸਲਾਹ ਦੇਣੀ ਆ ਤਾਂ ਤੁਸੀਂ ਸੋਚ ਸਮਝ ਕੇ ਦੇਣੀ ਆ, ਕਿਉਂਕਿ ਤੁਹਾਡੀ ਜਦ ਸਲਾਹ ਹੁੰਦੀ ਆ ਉਹ ਵੀ ਉਸ ਫੈਸਲੇ ਦੇ ਵਿੱਚ ਸ਼ਾਮਿਲ ਹੁੰਦੀ ਆ। ਸ਼ੇਰ ਜਾ ਰਿਹਾ ਰੜਾ ਮੈਦਾਨ ਜੰਗਲ, ਉਹਨੂੰ ਛੱਪੜ ਕਿਤੇ ਵੀ ਦਿਖਾਈ ਨਹੀਂ ਸੀ ਦੇ ਰਿਹਾ ਜਿਹੜਾ ਉਹ ਗਿੱਦੜ ਨੇ ਕਿਹਾ ਤਾ। ਉਹਨੂੰ ਲੱਗਿਆ ਵੀ ਕਿਤੇ ਗਿੱਦੜ ਨੇ ਉਹਨੂੰ ਗੁੰਮਰਾਹ ਤਾਂ ਨਹੀਂ ਕੀਤਾ, ਕਿਤੇ ਮੈਨੂੰ ਉਹਨੇ ਇਹ ਕਰਨ ਵਾਸਤੇ ਦੱਸਿਆ ਹੋਵੇ ਕਿ ਮੈਂ ਬਚ ਜਾਵਾਂ ਸ਼ੇਰ ਤੋਂ ਇਸ ਵਾਸਤੇ। ਤਾਂ ਅਚਾਨਕ ਝਾੜੀਆਂ ਦੇ ਓਹਲੇ ਉਹਨੂੰ ਝੌਲਾ ਪਿਆ ਕਿ ਇੱਕ ਜੈਬਰਾ ਉਹਦੇ ਕੋਲ ਨੂੰ ਲੰਘਿਆ। ਉਹਨੂੰ ਦੇਖਿਆ ਵੀ ਤਾਂ ਉਹੀ ਜੈਬਰਾ। ਤੇ ਅੰਤ ਜੇ ਜਾਣੀਏ ਤੇ ਅੰਤ 'ਚ ਕੀ ਹੋਇਆ? ਅੰਤ 'ਚ ਇਹ ਹੋਇਆ ਵੀ ਉਹ ਜੈਬਰੇ ਦੇਖ ਕੇ ਘਬਰਾ ਗਿਆ ਜੀ, ਅਤੇ ਘਬਰਾ ਕੇ ਜਦ ਉਹ ਰੜੇ ਮੈਦਾਨ ਕੋਲ ਪਹੁੰਚਿਆ ਤਾਂ ਉੱਪਰ ਲਾਈਟਾਂ ਸੂਝਦੀਆਂ ਪਈਆਂ ਹੋਈਆਂ, ਉੱਥੇ ਦੇਖਿਆ ਪਾਣੀ ਦਾ ਜਿਹੜਾ ਛੱਪੜ ਆ ਉਹ ਬਿਲਕੁਲ ਸੁੱਕ ਚੁੱਕਾ,